हेलो एवरीवन, मेरा नाम है रिचा ਤੇ ਮੈਂ ਇੱਕ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਹਾਂ। ਸਾਡਾ ਆਫਿਸ ਗ੍ਰਿਟ ਇਮੀਗ੍ਰੇਸ਼ਨ ਸਰਵਿਸਿਜ਼ ਦੇ ਨਾਮ ਤੋਂ ਮਿਸਿਸਾਗਾ ontario ਇਨ ਕੈਨੇਡਾ ਦੇ ਵਿੱਚ ਹੈ। ਇਫ ਯੂ ਹੈਵ ਐਨੀ ਕੁਐਸਚਨਸ ਰਿਲੇਟਡ ਟੂ ਕੈਨੇਡੀਅਨ ਇਮੀਗ੍ਰੇਸ਼ਨ, ਤੁਸੀਂ ਵਿਜ਼ਿਟਰ ਤੇ ਆਣਾ ਚਾਹੁੰਦੇ ਹੋ ਕੈਨੇਡਾ ਆਪਣੇ ਬੱਚਿਆਂ ਨੂੰ ਮਿਲਣ ਜੋ ਕਿ ਇੱਥੇ ਸਟੱਡੀ ਜਾਂ ਵਰਕ ਪਰਮਿਟ ਤੇ ਨੇ, ਆਪਣੇ ਸਪਾਊਸ ਨੂੰ ਕੈਨੇਡਾ ਵਿਜ਼ਿਟ ਕਰਨਾ ਚਾਹੁੰਦੇ ਹੋ, ਫਰੈਂਡਸ ਨੂੰ, ਰਿਲੇਟਿਵਸ ਨੂੰ ਜਾਂ ਫੈਮਿਲੀ ਮੈਂਬਰਸ ਨੂੰ, feel free to contact us and we'll give you the best possible advice and service relating to visitor visa। ਇਸ ਦੇ ਨਾਲ ਸਾਡੇ ਹੋਰ ਵੀ ਕਾਫੀ ਸਰਵਿਸਿਜ਼ ਨੇ ਕੈਨੇਡੀਅਨ ਇਮੀਗ੍ਰੇਸ਼ਨ ਨੂੰ ਲੈ ਕੇ, ਜਿਵੇਂ ਕਿ ਸਪਾਊਸਲ ਸਪਾਂਸਰਸ਼ਿਪਸ ਹੋ ਗਈਆਂ, ਪੀਆਰ ਐਪਲੀਕੇਸ਼ਨਸ ਆਫ ਐਵਰੀ ਕਾਈਂਡ ਜਾਂ ਫਿਰ ਵਰਕ ਪਰਮਿਟ ਐਪਲੀਕੇਸ਼ਨਸ ਹੋ ਗਈਆਂ, ਬੋਥ ਕਲੋਜ਼ਡ ਐਂਡ ਓਪਨ ਵਰਕ ਪਰਮਿਟ। ਜੇ ਤੁਹਾਡੇ ਕੋਈ ਵੀ ਕੁਐਸਚਨਸ ਨੇ ਇਮੀਗ੍ਰੇਸ਼ਨ ਨਾਲ ਰਿਲੇਟਡ ਜਾਂ ਤੁਹਾਨੂੰ ਨਹੀਂ ਸਮਝ ਆ ਰਹੀ ਕਿ ਤੁਸੀਂ ਕਿਸ ਕੈਟਾਗਰੀ ਦੇ ਅੰਡਰ ਕੈਨੇਡਾ ਦੇ ਵਿੱਚ ਇਮੀਗ੍ਰੇਟ ਕਰ ਸਕਦੇ ਹੋ, feel free to make an appointment with us and we'll be happy to assist you with all sorts of queries that you might have for Canadian immigration। ਅੱਜ ਦੀ ਵੀਡੀਓ ਦੇ ਵਿੱਚ ਚੱਲਦੇ ਹਾਂ and let's discuss what is it that makes your visitor visa application different and stronger than other applicants in the pool। although ਇੱਥੇ ਕੋਈ ਸੈੱਟ ਕੋਟਾ ਨਹੀਂ ਹੁੰਦਾ ਵਿਜ਼ਿਟਰ ਵੀਜ਼ਾ ਦਾ ਕਿ ਕੈਨੇਡਾ ਨੇ ਕਿੰਨੇ ਹਰ ਸਾਲ ਦੇ ਵਿੱਚ ਗ੍ਰਾਂਟ ਕਰਨੇ ਆ, but not everyone gets the visa approval, not everyone gets the visitor visa approved once they apply। ਕਿਉਂਕਿ ਜਿਹੜੀ ਐਪਲੀਕੇਸ਼ਨ ਹੈ ਵਿਜ਼ਿਟਰ ਵੀਜ਼ਾ ਦੀ, ਦੈਟਸ ਨਾਟ ਅ ਗਾਰੰਟੀ ਕਿ ਤੁਹਾਨੂੰ ਵੀਜ਼ਾ ਮਿਲੇਗਾ ਹੀ ਮਿਲੇਗਾ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਯੂਜ਼ਫੁਲ ਹੋ ਸਕਦੀ ਹੈ ਇਫ ਯੂ ਆਰ ਸਮਵਨ ਹੂ ਇਜ਼ ਵਿਲਿੰਗ ਟੂ ਟਰੈਵਲ ਟੂ ਕੈਨੇਡਾ ਟੈਂਪਰਰੀਲੀ, ਜਾਂ ਤੁਹਾਡੇ ਕੋਈ ਲਵਡ ਵਨਸ ਨੇ ਜੋ ਕੈਨੇਡਾ ਦੇ ਵਿੱਚ ਐਪਲੀਕੇਸ਼ਨ ਲਗਾਉਣ ਦੀ ਸੋਚ ਰਹੇ ਨੇ ਐਜ਼ ਅ ਵਿਜ਼ਿਟਰ, ਟੂਰਿਸਟ ਔਰ ਵਾਟ ਨਾਟ। ਸੋ ਅੱਜ ਦੀ ਵੀਡੀਓ ਦੇ ਵਿੱਚ ਚੱਲਦੇ ਹੋਏ ਲੈਟਸ ਡਿਸਕਸ ਦ ਵੈਰੀ ਫਰਸਟ ਪੁਆਇੰਟ, ਜੋ ਕਿ ਇੱਕ ਇੰਪੋਰਟੈਂਟ ਪਾਰਟ ਹੁੰਦਾ ਹੈ ਤੁਹਾਡੀ ਵਿਜ਼ਿਟਰ ਵੀਜ਼ਾ ਐਪਲੀਕੇਸ਼ਨ ਦਾ, which is purpose and duration of your visit in Canada। so ਜਦੋਂ ਆਪਾਂ ਗੱਲ ਕਰਦੇ ਹਾਂ purpose of visit ਦੀ ਜਾਂ duration of visit ਦੀ, ਤੁਹਾਡੀ ਐਪਲੀਕੇਸ਼ਨ ਦੇ ਵਿੱਚ ਜਿਹੜਾ ਤੁਹਾਡਾ ਕਾਰਨ ਹੈ ਕਿ ਤੁਸੀਂ ਕੈਨੇਡਾ ਕਿਉਂ ਵਿਜ਼ਿਟ ਕਰਨਾ ਚਾਹੁੰਦੇ ਹੋ, ਬਹੁਤ ਜ਼ਿਆਦਾ ਕਲੀਅਰ ਹੋਣਾ ਚਾਹੀਦਾ ਹੈ। ਇਸ ਦੇ ਨਾਲ ਡਿਊਰੇਸ਼ਨ ਵੀ ਜਿਹੜੀ ਹੈ ਉਹ ਇਹਦੇ ਵਿੱਚ ਲਿਮਿਟਡ ਹੋਣੀ ਚਾਹੀਦੀ ਹੈ। ਐਜ਼ ਅ ਵਿਜ਼ਿਟਰ ਤੁਹਾਨੂੰ 6 ਮਹੀਨੇ ਜਾਂ ਉਸ ਤੋਂ ਘੱਟ ਰਹਿਣ ਲਈ ਅਲਾਉ ਕੀਤਾ ਜਾਂਦਾ ਹੈ ਕੈਨੇਡਾ ਦੇ ਵਿੱਚ। ਤੇ ਜੇ ਤੁਸੀਂ ਇੱਕ ਪਰਟੀਕੂਲਰ ਪਰਪਸ ਲਈ ਕੈਨੇਡਾ ਆ ਰਹੇ ਹੋ ਤਾਂ obviously ਤੁਹਾਡੀ ਇੱਕ ਸੈਟ ਡਿਊਰੇਸ਼ਨ ਹੁੰਦੀ ਹੈ। ਮੇਕ ਸ਼ੋਰ ਯੂ ਮੈਂਸ਼ਨ ਦੈਟ ਇਨ ਯੋਰ ਐਪਲੀਕੇਸ਼ਨ ਐਜ਼ ਵੈਲ। ਫੋਰ ਐਗਜ਼ਾਮਪਲ, ਜੇ ਤੁਹਾਡੇ ਬੱਚੇ ਇੱਥੇ ਨੇ ਸਟੱਡੀ ਤੇ ਜਾਂ ਵਰਕ ਪਰਮਿਟ ਤੇ ਐਂਡ ਯੂ ਵਾਂਟ ਟੂ ਵਿਜ਼ਿਟ them ਫॉर ਅ ਮੰਥ, ਲੈਟਸ ਸੇ ਤੁਸੀਂ ਗਰਮੀਆਂ ਚ ਆਉਣਾ ਚਾਹੁੰਦੇ ਹੋ, ਤਾਂ ਮੇਕ ਸ਼ੋਰ ਯੂ ਮੈਂਸ਼ਨ ਦ ਡੇਟਸ ਐਜ਼ ਵੈਲ। ਵੀ ਆਰ ਨਾਟ ਟੈਲਿੰਗ ਯੂ ਟੂ ਬਾਈ ਦ ਏਅਰਪਲੇਨ ਟਿਕਟਸ ਵੈਨ ਯੂ ਅਪਲਾਈ ਫॉर ਐਪਲੀਕੇਸ਼ਨ, ਬਟ ਐਟਲੀਸਟ ਇੱਕ ਤੁਹਾਡਾ ਪਲਾਨ ਹੋਣਾ ਚਾਹੀਦਾ, ਆਈਟਨਰੀ ਹੋਣੀ ਚਾਹੀਦੀ ਹੈ that what will you do in Canada। so make sure ਜਿਹੜਾ ਤੁਹਾਡਾ ਪਰਪਸ ਹੈ ਉਹ ਤੁਹਾਡੀ ਐਪਲੀਕੇਸ਼ਨ ਦੇ ਵਿੱਚ ਕਲੀਅਰ ਹੋਵੇ। there are various options ਕਿ ਕਿੱਥੇ ਤੁਸੀਂ ਜਿਹੜਾ ਪਰਪਸ ਹੈ ਉਹ ਦੱਸ ਸਕਦੇ ਹੋ। ਫਰਸਟ ਆਫ ਕੋਰਸ ਇਟਸ ਇਨ ਦੀ ਐਪਲੀਕੇਸ਼ਨ ਫਾਰਮ ਐਜ਼ ਵੈਲ। ਉੱਥੇ ਹੀ ਪਰਪਸ ਆਫ ਵਿਜ਼ਿਟ ਪੁੱਛਿਆ ਜਾਂਦਾ ਹੈ, ਵੈਦਰ ਇਟਸ ਅ ਫੈਮਿਲੀ ਵਿਜ਼ਿਟ, ਟੂਰਿਜ਼ਮ, ਸ਼ਾਰਟ ਟਰਮ ਵਰਕ, ਸ਼ਾਰਟ ਟਰਮ ਸਟੱਡੀ ਐਂਡ ਵਾਟ ਨਾਟ, ਤੇ ਤੁਸੀਂ ਉਹਦੇ ਵਿੱਚ ਐਕਸਪਲੇਨ ਕਰ ਸਕਦੇ ਹੋ। ਸੈਕੰਡਲੀ, ਫਾਰਮ ਤੋਂ ਇਲਾਵਾ ਤੁਸੀਂ ਲੈਟਰ ਆਫ ਇਨਵੀਟੇਸ਼ਨ, ਜੋ ਅਗਰ ਤੁਸੀਂ ਕਿਸੇ ਨੂੰ ਮਿਲਣ ਆ ਰਹੇ ਹੋ ਕੈਨੇਡਾ ਉਹਨਾਂ ਨੇ ਲਗਾਈ ਹੋਏਗੀ, ਉਹਦੇ ਵਿੱਚ ਵੀ ਮੇਕ ਸ਼ੋਰ ਦੈਟ ਯੂ ਮੈਂਸ਼ਨ ਡਿਊਰੇਸ਼ਨ, ਪਰਪਸ ਬੋਥ, ਰਾਈਟ। ਅਗਰ ਤੁਹਾਨੂੰ ਕੋਈ ਲੈਟਰ ਆਫ ਐਕਸਪਲੇਨੇਸ਼ਨ ਲਗਾਉਣੀ ਪੈ ਰਹੀ ਹੈ, ਤੁਹਾਡਾ ਰਿਪਰੈਜ਼ੈਂਟੇਟਿਵ ਜਿਹੜਾ ਹੈ ਉਹ ਆਪਣੇ ਕੋਲੋਂ ਲੈਟਰ ਲਗਾ ਰਿਹਾ ਹੈ, ਮੇਕ ਸ਼ੋਰ ਐਵਰੀਥਿੰਗ ਇਜ਼ ਮੈਂਸ਼ਨਡ, ਐਕਸਪਲੇਨਡ ਵੈਲ, ਤਾਂ ਕਿ ਵੀਜ਼ਾ ਆਫਿਸਰ ਨੂੰ ਬਾਰ-ਬਾਰ ਇਹ ਜਤਾਇਆ ਜਾਵੇ that your intention and duration in Canada is not permanent and it is temporary। ਸੈਕਿੰਡ ਜਿਹੜੀ ਗੱਲ ਆਉਂਦੀ ਹੈ ਉਹ ਆਉਂਦੀ ਹੈ ਕਿ ਤੁਹਾਡੀਆਂ ਟਾਈਜ਼ ਕਿੰਨੀਆਂ ਸਟਰੋਂਗ ਨੇ ਹੋਮ ਕੰਟਰੀ ਦੇ ਨਾਲ ਐਂਡ ਕੈਨੇਡਾ ਦੇ ਨਾਲ। ਫੋਰ ਐਗਜ਼ਾਮਪਲ, ਤੁਸੀਂ ਪੈਰੈਂਟਸ ਹੋ ਕਿਸੇ ਦੇ ਐਂਡ ਤੁਹਾਡਾ ਸਿੰਗਲ ਚਾਈਲਡ ਹੈ, they would think, you know, visa officer might think ਕਿ ਤੁਹਾਡੇ ਕੋਲ ਕੋਈ ਰੀਜ਼ਨ ਹੀ ਨਹੀਂ ਹੈ ਵਾਪਸ ਜਾਣ ਦਾ, because you have not very strong ties back home। ਇਸ ਕੇਸ ਦੇ ਵਿੱਚ what you can do is maybe you can attach ID proofs of your parents ਜੋ ਤੁਹਾਡੇ ਨਾਲ ਰਹਿ ਰਹੇ ਨੇ, ਤੁਹਾਡੇ ਭੈਣ ਭਰਾ ਅਗਰ ਤੁਹਾਡੇ ਨਾਲ ਰਹਿ ਰਹੇ ਨੇ, relatives, joint family ਅਗਰ ਤੁਹਾਡੀ ਹੈ, you can take affidavits from them and explain that how your presence is important or more required in your home country than in Canada, ਰਾਈਟ। ਤਾਂ ਉਹ ਇੰਪੋਰਟੈਂਟ ਚੀਜ਼ ਹੋ ਜਾਂਦੀ ਹੈ ਸਪੈਸੀਫਿਕਲੀ ਇਨ ਕੇਸਿਸ ਜਿੱਥੇ ਤੁਹਾਡੇ ਬੱਚੇ ਆਪ ਟੈਂਪਰੇਰੀ ਸਟੇਟਸ ਤੇ ਨੇ ਕੈਨੇਡਾ ਦੇ ਵਿੱਚ। ਅਗਰ ਆਫ ਕੋਰਸ ਦੇ ਆਰ ਪੀਆਰ ਤਾਂ ਸੁਪਰ ਵੀਜ਼ਾ ਉਹ ਲਗਾਉਂਦੇ ਨੇ, ਇਫ ਦੇ ਕੁਆਲੀਫਾਈ ਦੈਨ ਦੈਟਸ ਅ ਡਿਫਰੈਂਟ ਸਟੋਰੀ। ਹੇਅਰ ਵੀ ਆਰ ਟਾਕਿੰਗ ਐਂਡ ਸਟਿਕਿੰਗ ਟੂ ਵਿਜ਼ਿਟਰ ਵੀਜ਼ਾ ਓਨਲੀ। ਤਾਂ ਉਹ ਜਿਹੜਾ ਟਾਈਜ਼ ਨੇ ਉਹ ਬਹੁਤ ਇੰਪੋਰਟੈਂਟ ਪਾਰਟ ਪਲੇ ਕਰਦੀਆਂ ਨੇ। ਇਟ ਕੈਨ ਬੀ ਇਮੋਸ਼ਨਲ, ਫਾਈਨੈਂਸ਼ੀਅਲ, ਪ੍ਰੋਪਰਟੀ ਨੂੰ ਲੈ ਕੇ ਹੋ ਸਕਦੀਆਂ ਨੇ, ਜੌਬ ਨੂੰ ਲੈ ਕੇ ਹੋ ਸਕਦੀਆਂ ਨੇ। ਸੋ ਮੋਸਟ ਲੋਕ ਕੀ ਕਰਦੇ ਆ, ਥਿੰਕਿੰਗ ਦੈਟ ਵਿਜ਼ਿਟਰ ਵੀਜ਼ਾ ਇਜ਼ ਅ ਸਿੰਪਲ ਐਪਲੀਕੇਸ਼ਨ, ਉਹ ਜ਼ਿਆਦਾ ਨਹੀਂ ਸੋਚਦੇ ਐਂਡ ਦਿਲ ਸਿੰਪਲੀ ਫਿਲ ਆਊਟ ਦ ਫਾਰਮ, ਮੈਂਸ਼ਨ ਫੰਡਸ ਵਿਦਾਊਟ ਯੂ ਨੋ ਅਟੈਚਿੰਗ ਐਨੀ ਪ੍ਰੂਫ, ਤੇ ਉਹ ਅਲਟੀਮੇਟਲੀ ਉਹਦਾ ਰਿਜ਼ਲਟ ਕੀ ਹੁੰਦਾ ਕਿ ਉਹ ਐਪਲੀਕੇਸ਼ਨ ਹੈ ਜਿਹੜੀ ਉਹ ਰਿਫਿਊਜ਼ ਹੋ ਜਾਂਦੀ ਹੈ। ਸੋ ਇਸ ਕੇਸ ਦੇ ਵਿੱਚ ਇਨ ਆਰਡਰ ਟੂ ਯੂ ਨੋ ਐਸਟੈਬਲਿਸ਼ ਸਟਰੋਂਗ ਟਾਈਜ਼ ਐਂਡ ਇਹ ਐਕਸਪਲੇਨ ਕਰਨਾ ਵਿਜ਼ਿਟਰ ਵੀਜ਼ਾ ਐਪਲੀਕੇਸ਼ਨ ਦੇ ਵਿੱਚ ਕਿ ਤੁਹਾਡੀਆਂ ਕੈਨੇਡਾ ਦੇ ਵਿੱਚ ਕੰਪੈਰੇਟਿਵਲੀ ਘੱਟ ਟਾਈਜ਼ ਨੇ,
what you can do is maybe attach an employment letter, NOC, particular time period ਦੀ ਕਿ 1 ਮਹੀਨੇ ਲਈ ਤੁਸੀਂ ਆਫ ਲੈ ਰਹੇ ਹੋ, ਰਾਈਟ। ਔਰ ਅਗਰ ਤੁਸੀਂ ਬਿਜ਼ਨਸ ਦੇ ਵਿੱਚੋਂ ਤਾਂ ਬਿਜ਼ਨਸ ਡਾਕੂਮੈਂਟੇਸ਼ਨ ਪ੍ਰੋਪਰ ਲਗਾਓ, ਰਜਿਸਟ੍ਰੇਸ਼ਨ ਹੋਵੇ, ITRs ਹੋਣ ਪ੍ਰੋਪਰਲੀ ਤੁਹਾਡੀਆਂ, ਰਾਈਟ। ਐਂਡ ਸਟਾਫ ਵੱਲੋਂ ਤੁਸੀਂ ਮੇਬੀ ਲਿਖਵਾ ਸਕਦੇ ਹੋ ਆਪਣੀ ਹਾਇਰ ਜਿਹੜੀ ਅਥਾਰਟੀਜ਼ ਨੇ ਆਫਿਸ ਦੇ ਵਿੱਚ, ਜੌਬ ਜਿੱਥੇ ਤੁਸੀਂ ਕਰ ਰਹੇ ਹੋ, ਉਹਨਾਂ ਵੱਲੋਂ ਲੈਟਰ ਲਿਖਵਾ ਸਕਦੇ ਹੋ, ਹਾਊ ਯਰ ਪ੍ਰੈਜ਼ੈਂਸ ਇਜ਼ ਨੀਡਡ ਇਨ ਯਰ ਹੋਮ ਕੰਟਰੀ। these are all the documents that you can attach। and then ਅਗਰ further ਆਪਾਂ ਟਾਈਜ਼ ਐਸਟੈਬਲਿਸ਼ ਕਰਨੀਆਂ ਨੇ, let's suppose if you are young but married and have children ਤੇ ਤੁਸੀਂ ਇਕੱਲੇ ਆ ਰਹੇ ਹੋ, ਤਾਂ ਤੁਹਾਡੀ ਫੈਮਿਲੀ ਇਨਫੋਰਮੇਸ਼ਨ ਦੇ ਵਿੱਚ ਸਾਰਾ ਕੁਝ ਜਾ ਸਕਦਾ, that how you have strong family connection in India or any part of the world other than Canada। ਲਾਸਟਲੀ ਅਗਰ ਤੁਹਾਡੀ ਕੋਈ ਪ੍ਰੋਪਰਟੀ ਹੈ, ਤੁਸੀਂ ਪ੍ਰੋਪਰਟੀ ਵੈਲੂਏਸ਼ਨ ਰਿਪੋਰਟ, CA ਰਿਪੋਰਟ, ਨੈਟਵਰਥ ਸਰਟੀਫਿਕੇਟਸ ਐਂਡ ਵਾਟ ਨਾਟ, all of it can be attached in order to show your ties to your home country, ताकि ਉਹਦੇ ਵਿੱਚ establish ਹੋਏਗਾ ਕਿ yes, definitely this person stands a better chance to go back to his home country once his purpose of visit is over in Canada। Lastly, financial ਜਿਹੜੇ documents ਨੇ ਉਹ ਬਹੁਤ important ਨੇ these days due to recession, inflation and what not। ਜਿਹੜੀ ਕੈਨੇਡੀਅਨ ਗਵਰਨਮੈਂਟ ਹੈ ਉਹ ਜ਼ਰੂਰ ਦੇਖਣਾ ਚਾਹੁੰਦੀ ਹੈ ਕਿ ਜਿਹੜੇ ਟੋਟਲ ਤੁਹਾਡੇ ਫੰਡਸ ਨੇ ਉਹ ਕਿੰਨੇ ਨੇ and whether it's a reasonable expense or not। let's suppose ਤੁਹਾਡੇ ਕੋਲ 15 ਲੱਖ ਪਿਆ ਹੈ and you are applying single handedly, ਇਕੱਲੇ ਤੁਸੀਂ ਆਣਾ ਚਾਹ ਰਹੇ ਹੋ without the family। so ਅੱਜ ਕੱਲ ਟਿਕਟਸ ਵੀ ਜਿਹੜੀਆਂ ਨੇ ਉਹ ਕਾਫੀ ਮਹਿੰਗੀਆਂ ਹੋ ਚੁੱਕੀਆਂ ਨੇ। so merely let's suppose 3-4 ਲੱਖ ਦੀ ਤਾਂ ਤੁਹਾਡੀ ਟਿਕਟ ਹੀ ਪੈ ਰਹੀ ਹੈ and 15 ਲੱਖ ਤੁਹਾਡੇ ਕੋਲ ਹੈ, ਪਿੱਛੇ 10 ਲੱਖ ਰਹਿ ਗਿਆ and they would also want to know accommodation and everything। so ਬਹੁਤ ਲੋਕ ਇਹ ਕਨਫਿਊਜ਼ ਕਰ ਲੈਂਦੇ ਨੇ। ਫੋਰ ਐਗਜ਼ਾਮਪਲ ਕਿ ਅਗਰ ਸਾਡੇ ਕੋਲ 15 ਲੱਖ ਅਕਾਊਂਟ ਦੇ ਵਿੱਚ ਪਿਆ ਹੈ ਤਾਂ ਉਹ ਸ਼ਾਇਦ 15 ਲੱਖ ਅਸੀਂ ਕੈਨੇਡੀਅਨ ਐਕਸਪੈਂਡੀਚਰ ਹੀ ਸ਼ੋ ਕਰ ਦੇਣਾ ਕਿ ਅਸੀਂ ਇੰਨੇ ਪੈਸੇ ਦੀ ਲਗਾਵਾਂਗੇ, ਰਾਈਟ। ਬਟ ਦੈਟਸ ਨਾਟ ਦ ਕੇਸ। ਜਿਹੜਾ ਤੁਹਾਡਾ ਟੋਟਲ ਅਮਾਊਂਟ ਆਫ ਫੰਡਸ ਹੈ ਉਹਦੇ ਵਿੱਚੋਂ ਆਈ ਬਿਲੀਵ ਅ ਵਿਜ਼ਿਟਰ ਵੀਜ਼ਾ ਆਫਿਸਰ ਜਿਹੜਾ ਅਸੈਸ ਕਰ ਰਿਹਾ ਹੋਊਗਾ ਤੁਹਾਡਾ, they would want you to spend only 30 to 40% of your savings, right। that is why ਜੋ ਵੀ ਆਪਾਂ ਨੂੰ ਨੋਟਸ ਦਿਖਦੇ ਨੇ ਜਦੋਂ ਅਸੀਂ ਆਰਡਰ ਕਰਦੇ ਹਾਂ, ਜਿਹੜੀਆਂ ਰਿਫਿਊਜ਼ਲਸ ਆਈਆਂ ਹੁੰਦੀਆਂ ਨੇ, ਉਹਦੇ ਵਿੱਚ ਬੇਸਿਕਲੀ ਇਹੀ ਹੁੰਦਾ that we don't think that based on your economical stability in your home country or financial ties in your home country that this is a reasonable expense, ਕਿ ਜਿੰਨਾ ਤੁਸੀਂ ਖਰਚਾ ਚੱਕ ਰਹੇ ਹੋ ਘੁੰਮਣ ਦੇ ਲਈ you could have done better things for that, right। so ਹਮੇਸ਼ਾ funds ਜਿਹੜੇ ਨੇ ਉਹ ਮੇਨਟੇਨ ਰੱਖੋ, it should not be recent। although AI ਦੇ through approvals ਆ ਰਹੀਆਂ ਨੇ, we are seeing good results with the recent funds as well, bulk deposits as well। but as a consultant ਅਸੀਂ ਹਮੇਸ਼ਾ ਤੁਹਾਨੂੰ ਸਹੀ ਸਲਾਹ ਦੇਵਾਂਗੇ ਕਿ properly maintained ਤੁਹਾਡਾ bank balance ਹੋਣਾ ਚਾਹੀਦਾ। you should be able to afford it। ਬਹੁਤ ਲੋਕ ਨੇ ਜਿਹੜੇ ਲੋਨ ਤੇ ਪੈਸੇ ਚੱਕ ਕੇ funds show ਕਰਦੇ ਨੇ। believe it or not, visa officers have the possibility and ability to check it and confirm it with your bank as well। so make sure you are not using any forged documentation। ਜੇ ਤੁਹਾਨੂੰ ਟਾਈਮ ਲੱਗ ਰਿਹਾ ਫੰਡਸ ਇਕੱਠੇ ਕਰਨ ਦੇ ਵਿੱਚ, ਲਓ 3-4 ਮਹੀਨੇ, 6 ਮਹੀਨੇ, ਸਾਲ and then apply for a visitor visa rather than pushing your consultant or agent to apply it in one go, right। ਕਿਉਂਕਿ ਇੱਕ ਵਾਰੀ ਅਗਰ ਰਿਫਿਊਜ਼ਲ ਆ ਜਾਏ it's very difficult to overturn it। it won't have a negative impact but ਫਿਰ ਪੇਪਰ ਵਰਕ ਬਹੁਤ ਜ਼ਿਆਦਾ ਲੱਗਦਾ ਹੈ, right। so in order to present a complete application, strong application, obviously no one can guarantee you the result but ਇੱਕ strong application ਲਗਾਉਣ ਦੇ ਲਈ make sure ਤੁਸੀਂ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖੋ to cap it all, ਕਿ ਤੁਹਾਡਾ purpose, duration clear ਹੋਵੇ, financial ability ਹੋਵੇ ਤੁਹਾਡੀ support ਕਰਨ ਦੇ ਲਈ। ਜੇ ਤੁਹਾਡੇ ਕੋਲ ਆਪਣਾ ਪੈਸਾ ਨਹੀਂ ਹੈ ਤਾਂ write an affidavit, ਜੋ ਵੀ ਤੁਹਾਨੂੰ ਸਪੋਰਟ ਕਰ ਰਿਹਾ ਉਹਦੇ ਵੱਲੋਂ ਇੱਕ ਐਫੀਡੇਵਿਟ ਹੋਵੇ, ਲੈਟਰ ਆਫ ਐਕਸਪਲੇਨੇਸ਼ਨ ਹੋਵੇ, ਇਨਵਾਈਟਰ ਵੱਲੋਂ ਹੋਵੇ, ਰਾਈਟ। ਬਿਕੋਜ਼ ਵੀਜ਼ਾ ਆਫਿਸਰ ਇਜ਼ ਗੋਇੰਗ ਟੂ ਥਿੰਕ ਅਬਾਊਟ ਆਲ ਥੀਸ ਥਿੰਗਸ। ਤੁਸੀਂ ਫੋਰ ਐਗਜ਼ਾਮਪਲ ਆਪਣੇ ਬੱਚਿਆਂ ਕੋਲ ਆ ਕੇ ਕੈਨੇਡਾ ਰਹਿ ਸਕਦੇ ਹੋ ਬਟ ਫੋਰ ਐਗਜ਼ਾਮਪਲ ਇਫ ਯੂਰ ਫਰੈਂਡ ਇਜ਼ ਇਨਵਾਈਟਿੰਗ you cannot stay at their residence for 3 to 4 months, right। so ਜਦੋਂ ਤੁਸੀਂ ਖਾਸ ਕਰ ਬਿਨਾਂ ਕਿਸੇ ਰਿਲੇਸ਼ਨ ਤੋਂ ਕਿਸੇ ਨੂੰ ਵਿਜ਼ਿਟ ਕਰਨ ਆਉਂਦੇ ਹੋ ਤਾਂ ਮੇਕ ਸ਼ੋਰ ਤੁਹਾਡੇ ਫੰਡਸ ਜਿਹੜੇ ਨੇ, ਫਾਈਨੈਂਸ਼ੀਅਲ ਕੈਪੇਬਿਲਿਟੀ ਵਧੀਆ ਹੋਵੇ, right, to convince the visa officer that you deserve a trip to Canada and you have it all to take care of your expenditure here। ਜੇ ਕੋਈ ਹੋਰ ਵੀ ਕੁਐਸਚਨਸ ਨੇ ਤੁਹਾਡੇ ਵਿਜ਼ਿਟਰ ਵੀਜ਼ਾ ਨੂੰ ਲੈ ਕੇ, ਜਾਂ ਤੁਹਾਨੂੰ ਸਮਝ ਨਹੀਂ ਆ ਰਹੀ ਕਿ ਕਿਵੇਂ ਆਪਣੀ ਫਾਈਲ ਨੂੰ ਸਟਰੋਂਗ ਬਣਾਇਆ ਜਾਵੇ so that you stand a chance of the approval, feel free to contact us। we will be happy to assist you। thank you।